ਇਹ ਸੋਲਿਡਵਰਕਸ 2018 ਦੇ ਵਿੱਚ ਆਪਾਂ ਕਮਾਂਡ ਕਰਨੀ ਹੈ ਫਾਸਟਨਿੰਗ ਫੀਚਰ, ਇਨਸਰਟ ਫਾਸਟਨਿੰਗ ਫੀਚਰ, ਇਹ ਸਾਰੇ ਕਰਾਂਗੇ ਆਪਾਂ। ਇਹਦੇ ਵਿੱਚ ਮਾਊਂਟਿੰਗ ਬੌਸ ਹੈ, ਸਨੈਪ ਹੁੱਕ ਹੈ, ਸਨੈਪ ਗਰੂਪ ਹੈ, ਵੈਂਟ ਹੈ, ਲਿਪ ਹੈ। ਠੀਕ ਹੈ, ਸਭ ਤੋਂ ਪਹਿਲਾਂ ਹੈਗਾ ਮਾਊਂਟਿੰਗ ਬੌਸ। ਆ ਜਿਹੜਾ ਲੱਗਿਆ ਹੈ ਮਾਊਂਟਿੰਗ ਬੌਸ ਹੀ ਲੱਗਿਆ ਹੈ। ਫੇਸ ਸਿਲੈਕਟ ਕੀਤਾ, ਇਹਨੂੰ ਡਾਇਰੈਕਸ਼ਨ ਦੇਣੀ ਹੈ ਬਈ ਇਹਦੀ ਕਿਹੜੀ ਡਾਇਰੈਕਸ਼ਨ ਵੱਲ। ਮੈਂ ਕਿਹਾ ਜੀ ਇਸ ਡਾਇਰੈਕਸ਼ਨ। ठीक है, मूव थले हो गया, डायरेक्शन आप ऊपर कर सकते हैं। ਹੁਣ ਹਾਰਡਵੇਅਰ ਬੌਸ ਚਾਹੀਦਾ ਜਾਂ ਪਿਨ ਬੌਸ ਚਾਹੀਦਾ, ਅਲੱਗ ਅਲੱਗ ਸ਼ਕਲ ਦੇ। ਅੰਦਰ ਵਾਲੀ ਸਾਈਡ ਜਿਹੜੇ ਟੇਪ ਰਿਕਾਰਡਰ ਵਗੈਰਾ ਨਹੀਂ ਹੁੰਦੇ, ਰੇਡੀਓ ਹੁੰਦੇ ਸੀ ਪੁਰਾਣੇ ਜ਼ਮਾਨੇ 'ਚ, ਠੀਕ ਹੈ ਨਾ, ਉਹਨਾਂ ਦੇ ਵਿੱਚ ਲੱਗੇ ਹੁੰਦੇ ਆ, ਇਹਦਾ ਪਿੱਛੋਂ ਹੋਲ ਹੋ ਜਾਂਦਾ। ਜਿਹੋ ਜਿਹਾ ਵੀ ਚਾਹੀਦਾ ਤੁਹਾਨੂੰ ਹਾਰਡਵੇਅਰ ਬੌਸ ਚਾਹੀਦਾ। ਇਹਦੀਆਂ ਸਾਰੀਆਂ ਡਾਇਮੈਂਸ਼ਨਾਂ ਇੱਥੇ ਆ ਰਹੀਆਂ ਬਈ, ਇਹਦੀ ਹਾਈਟ ਕਿੰਨੀ, प्रोड है कितना, एंगल कितना, सारा कुछ क्या जो वैल्यू चाहिए होते उस तो बाद अब फिन्स होने दिए 4 फिन्स और कितनी फिन्स चाहिए। फिन्स दी डायरेक्शन आए जी सेलेक्ट करना, आए कोई चीज हो मतलब ਉਹਦੇ ਪੈਰਲਲ मतलब 5 ਸੀ ਨਾ ਤਾਂ ਕਰਕੇ। ਹੁਣ ਫੇਸ ਦੀਆਂ ਸਾਰੀਆਂ ਡਾਇਮੈਂਸ਼ਨਾਂ ਇੱਥੇ फेस की हाइट कितनी चाहिए है, ਉਹਦਾ एंगल कितना डिग्री चाहिए, बस जस्ट ਆਪਾਂ ਓਕੇ। ਹੁਣ ਇਹ ਕਿੱਥੇ ਰੱਖਿਆ ਗਿਆ, ਜਾਂ ਤਾਂ ਪਹਿਲਾਂ ਆਪਾਂ ਸਕੈਚ ਕਮਾਂਡ ਲੈ ਕੇ ਪੁਆਇੰਟ ਲਗਾ ਲਈਏ, ਜਾਂ 3D ਸਕੈਚ ਨੂੰ ਐਡਿਟ ਕਰਕੇ ਆਪਾਂ ਡਾਇਮੈਂਸ਼ਨ ਦੇ ਸਕਦੇ। कोई भी डायमेंशन जिन्नी डायमेंशन देना चाहते हैं। ठीक है, नेक्स्ट ऑप्शन है साढ़े को स्नैप, जिदा कोई छोटे बच्चे का टिफिन नहीं होता छोटे वाला, ਉਹਦੇ ਵਿੱਚ ਸਨੈਪ ਹੁੱਕ ਲੱਗੀ ਹੁੰਦੀ ਹੈ ਲੈਪਟਾਪ ਵਗੈਰਾ ਇਹਦੇ ਅੰਦਰ ਵੀ ਹੈਗੀ ਹੈ, ਜਿਹਦੇ ਨਾਲ ਲੌਕ ਲੱਗਿਆ ਹੋਇਆ। ਲਗਾਉਣਾ ਕਿੱਥੇ ਹੈ, ਮੈਂ ਕਿਹਾ ਜੀ ਆ ਹੈ ਜੀ, ਇਹ 'ਚ ਵੀ ਡਾਇਰੈਕਸ਼ਨ ਪੁੱਛ ਰਿਹਾ, ਮੈਂ ਕਿਹਾ ਜੀ ਡਾਇਰੈਕਸ਼ਨ ਥੱਲੇ ਹੋ ਗਈ। ਹੁਣ ਇਹਦਾ ਮੂੰਹ ਸਹੀ ਨਹੀਂ ਆ ਰਿਹਾ, ਮੈਂ ਕਿਹਾ ਜੀ ਮੈਨੂੰ ਡਾਇਰੈਕਸ਼ਨ ਇੱਧਰ ਕਰਿਓ ਬਸ, बट वो अंदर चला गया क्योंकि हाइट घट है। ਇਹਦੇ ਵਿੱਚ ਵੀ ਆਪਾਂ 3D ਸਕੈਚ ਨੂੰ ਐਡਿਟ ਕਰਕੇ ਆ ਪੁਆਇੰਟ ਆ ਗਿਆ, ਇਹਦੀ ਡਾਇਮੈਂਸ਼ਨ ਦੇ ਜਿੰਨੀ ਵੀ ਡਾਇਮੈਂਸ਼ਨ ਦੇਣਾ ਚਾਹੁੰਦੇ ਸਾਡੇ ਕੋਲ ਸੈਂਟਰ ਚ ਪਲੇਨ ਹੈ। ਹੁਣ ਇਸ ਹੁੱਕ ਨੂੰ ਅਸੀਂ ਮਿਰਰ ਵੀ ਕਰ insert fastening feature snap hook, edge select करो, डायरेक्शन सेलेक्ट करो, मूव केड़ी साइड चाहिए हमको, रिवर्स रिवर्स। ठीक है, जो डायमेंशन चाहिए बस वाली डायमेंशन दे सकते हैं। ठीक, ਹੁਣ ਅਸੀਂ ਕੀ ਕਰਨਾ ਹੈ, ਇਹਦੇ ਉੱਤੇ ਇੱਕ ਬਾਕਸ ਹੋਰ ਬਣਾਉਣਾ ठीक है, बराबर ही बना लिया। ਇਹਨੂੰ ਐਕਸਟਰੂਡ ਕਰਦੇ ਹੋਏ ਮਰਜ ਨਹੀਂ ਕਰਨਾ, ਠੀਕ ਹੈ, ਮਰਜ ਨਹੀਂ ਕਰਨਾ। ਹੁਣ ਫਾਇਦਾ ਕੀ ਹੈ, ਇਹ ਬॉडी अलग बन गई, ये बॉडी अलग, ਇੱਥੇ 2 बॉडी आ गई, सॉलिड बॉडी
2 ठीक ਹੁਣ ਇਹ 'ਚ ਹੁੱਕ ਲੱਗਿਆ ਹੋਇਆ ਹੈ ਨਾ ਬਟ ਉਹਦੇ ਵਿੱਚ ਵੜ ਗਈ यानी दैट मीन उत्ते ग्रूव भी होना चाहिए जिहदे विच जाके उन्हें सैट होना तो की करांगे इंसर्ट फास्टनिंग फीचर स्नैप हुक ग्रूव हुक केड़ा मतलब जी दिस वन बॉडी केड़ी मतलब जी दिस देखो ते ग्रूव ग्रूव दा साइज ਆਪਾਂ ਵਧਾ ਸਕਦੇ ਹਾਂ ਸਾਰੀਆਂ ਸਾਈਡਾਂ ਤੋਂ ਜੇ ਵਧਾਣਾ तो क्लियरेंस प्रॉब्लम करनी है ठीक है ताकि वो फिट एग्जैक्टली बैठ सके सर बनाना नहीं अपने आप ने देख लिया भी कितने होना चाहिए इंसर्ट फास्टनिंग फीचर स्नैप हुक ग्रूव कितने तो हुक केड़ा मतलब दिस वन इधर ठीक है तो बॉडी केड़ी जे ਆਪਾਂ ਪਹਿਲੇ ਇੱਥੇ ਦੇ ਦਈਏ क्या जो सारी जगह तो ना क्या है जो वैल्यू भरना देखो क्योंकि कोई जरूरी नहीं ना वो प्लास्टिक का होंगे तो बिल्कुल एग्जैक्ट सही जगह से जाके तो जितनी क्लीयरेंस आप दे सकते हैं मैक्सिमम वो हमने आप ठीक है स्नैप हुक मैं थोड़ा जिहा बना लिया क्योंकि मैं एक स्केच बनाना ਇਹਨੂੰ ਕਹਿੰਦੇ ਵੈਂਟੀਲੇਸ਼ਨ ਆਪਾਂ ਨੂੰ ਇੱਕ ਬਾਉਂਡਰੀ ਚਾਹੀਦੀ ਇੱਕ ਫਿਲ ਬਾਉਂਡਰੀ ਚਾਹੀਦੀ ਹੈ ਦੋ ਸਪਾਰਸ ਚਾਹੀਦੇ दो तीन जिन्हें मर्जी हो सकते एक इन्हां दा सेक्शन चाहिए हम एक स्केच बनाए इंसर्ट फास्टनिंग फीचर वेंट बाउंड्री केड़ी मैं कह जी दिस वन रिब केड़ी जी एक रिब रिब की डिमेंशन आप दे सकते उस तो बाद स्पार्स केड़े अगर जी एक स्पार्स स्पार्स की डिमेंशन फिल बाउंड्री इत्थे ऑप्शन आ रही है रेडियस रेडियस कितना दा लाना सारे कॉर्नर्स दो दी एक बाउंड्री एक फिल बाउंड्री दो स्पार्स ते एक रिप इधर एक रिप ठीक है मैं सीधी बनाई है तुम जितना मर्जी बना क्लियर एक और ऑप्शन अपनी रहेगी लिप एंड लिप एंड लिप एंड ग्रूव से की होता है ਹੁਣ ਆਪਾਂ ਆ ਦੇਖੋ ਗਰੂਵ ਲਗਾਉਣਾ ਚਾਹੁੰਦੇ ਹੋ ਜਾਂ ਲਿਪ ਬਣਾਉਣਾ ਚਾਹੁੰਦੇ ਹੋ ਮੈਂ ਕਿਹਾ ਜੀ ਗਰੂਵ ਜੇ ਥੱਲੇ ਕਰ ਦਾਂਗੇ ਤਾਂ ਲਿਪ ਬਣਨ ਲੱਗ ਜਾਏਗੀ ਪਰ ਗਰੂਵ ਬਣਾਉਣਾ ਚਾਹੁੰਦੇ ਹਾਂ ਇਹ ਬੋਡੀ ਇੱਥੇ ਕੁਝ ਨਹੀਂ ਸਿਲੈਕਟ ਕਰਨਾ ਫੇਸ ਕਿਹੜਾ ਦਿਸ ਵਨ ਇੱਥੇ ਸਰਫੇਸ ਕਿਹੜੀ ਉਹ ਵੀ ਐਜ ਕਿਹੜੀ ਆ ਬਾਹਰ वाली है दोनों दोनों के भी सेम फेस ऊपर वाले ग्रुप की सारी एनिमेशन आ गई
ਕੀ ਕਰਦਾ ਅੰਦਰ ਟਿਫਨ ਬਾਕਸ ਦੇ ਵਿੱਚ ਨਹੀਂ ਹੁੰਦਾ, ਇੱਕ ਪਾਸੇ ਅੰਦਰ ਹੁੰਦਾ ਹੈ, ਇੱਕ ਪਾਸੇ ਬਾਹਰ, ਸੀਲ ਕਰਨ ਵਾਸਤੇ। ਠੀਕ ਹੈ, ਇਸ ਦਾ ਗਰੁੱਪ ਬਿਲਕੁਲ ਸੇਮ ਇਦਾਂ ਦਾ ਹੀ ਲਿਪ ਹੈ, ਜਾਂ ਆਪਾਂ ਉਹਦੇ ਵਿੱਚ ਐਡਿਟ ਕਰ ਦਈਏ, ਉਹੀ ਐਜ, ਉਹੀ ਸਾਰਾ ਕੁਝ ਇਹਨੂੰ ਡਿਲੀਟ ਕਰ ਦਿੰਦੇ, ਇਹਨੂੰ ਡਿਲੀਟ ਕਰ ਦੋ ਦੁਬਾਰਾ। insert fastening feature lip band, ਹੁਣ ਆਪਾਂ ਲਿਪ ਲਗਾਣਾ, ਬੋਡੀ ਕਿਹੜੀ ਦਿਸ ਵਨ, ਫੇਸ ਉੱਪਰ ਵਾਲਾ, ਇੱਥੇ ਵੀ ਇਹ ਉੱਪਰ ਵਾਲਾ ਐਜ, ਉਹਦੇ ਵਿੱਚ ਥੱਲੇ ਜਾ ਰਿਹਾ ਸੀ, ਇਹਦੇ ਵਿੱਚ ਉੱਪਰ ਵਾਲੀ ਲਿਪ ਬੈਂਡ। तो आप कलर चेंज कर सकते हैं, बॉडी का चेंज करना है, किसी पर्टिकुलर पार्ट का चेंज करना है। ठीक है, ये साडा वेंटिलेशन है, इसने वो है हुक, लिप एंड ग्रूव, एक ये माउंटिंग। ठीक है, ये साडा ग्रूव।